हाँ बड़ी मजेदार जी गल है, मैं लोगों को कहना वा, लेकिन जो इस्तेमाल करते उन्होंने बड़ा खूबी पता कि मेरा मुकम्मल गोड फार्मिंग जबरदस्त चीज है, जिसे बकरी बकरा बच्चा टोटल जानवर फरबा करने लिए थोड़ी मकदार वधानी पैंती है, बच्चे थोड़ा थोड़ा अपनी मर्जी चुन लेंगे, एक मुठ्ठी तक एक बच्चे देना, लेकिन जो भी बंदा स्टार्ट करना 100 ग्राम तो शुरू करना, 4-5 दिन के आस्ता आस्ता बढ़ा लेना, डबल कर लेना 4-5 दिन बाद। उस तो बाद बकरा जरा वा मेल उन्होंने तुम 1 किलो तक लै जाओ, जी फीमेल आ 200-300 ग्राम तो 500 ग्राम तक लै जाओ, और बच्चा वा एक मुठ्ठी दे दो इंशाल्लाह तआला। टोटल मुकम्मल फार्मिंग पाकिस्तान में हैरत अंगेज बंदा, इसलिए मैं बंदा कहना कि अल्लाह पाक दा मेरे ते करम है। तो इसका बंदे का कोई साइड इफेक्ट तो नहीं है? नहीं जी बिल्कुल अल्हम्दुलिल्लाह साइड इफेक्ट नहीं है, लेकिन अगर कोई गलती करता पहले दिन ही 1 किलो पा दिंदा या 1/2 किलो पा दिंदा उहदा नुकसान है, मुनासिब मकदार में देना है। हाँ जी स्टार्ट कोई भी आइटम अगर सबज तो खुशक लेना, खुशक तो सबज लेना या बंदा एक्स्ट्रा करना तुम शुरू करना, उहदे विच तुम 100 ग्राम से शुरू करोगे बंदा किसी भी कंपनी का। हर रोज की तरह आज भी ऐसी एक नई वीडियो के नाल हाजिर हुए हैं, तो आज हम बचियाना शहर में मौजूद हैं, तो भाई रफीक साहब आज के मेहमान बिजनेस आईडिया हैं जो। वालेकुम सलाम जी भाईजान, कैसे हो जी? अल्हम्दुलिल्लाह अल्लाह करम है। भाईजान आपकी मंडे की क्या खासियत है? खासियत भाई यही है कि हमेशा जो भी काम करो ना नेक नीयत से करो और दूसरों का सोच के करो ताकि अगले को फायदा हो, और उसका सब तो पहला फायदा अपने आप में होता इंसान में। मेरे बंदे की खसूसियत यह वा कि ये जो भी चीज़ ना बिल्कुल साफ सुथरी अच्छी क्वालिटी की है, कुछ लोग कम करते हैं लेकिन जिस तरह तेजी आती है उस हिसाब न जो चीज़ें उन्होंने नीचे ला जाते हैं जो मिले शामिल करते, लेकिन अलहमदुल्ला अज तो 1.25 साल 1.5 साल हो गया तकरीबन स्टार्ट किया, अज भी म्यार उही है जो 1.25 साल पहले लोग इस्तेमाल कर रहे थे। ये हाँ देखो तुम मकई आ गंदम अच्छी क्वालिटी की, सौंफ अजवैन दो चीज़ें ठीक है, यदि फर्की होंगी है, चोकर आ अच्छी चोकर आ मोटी गंदम की, मेज ग्लूटन आ सोयाबीन मील आ कनोला मील आ मास्टर आ वा मास दाने भी होंगे, उस तो बाद स्टमक पाउडर आ ठीक है जी, काला चना छिलका वा सफेद चना छिलका सोयाबीन का छिलका इस टाइम नहीं मौजूद लेकिन शामिल होंगे, मूंगी अच्छी क्वालिटी, आम लोग जो मूंगी लाते ना बिल्कुल नाकस चीज लाते हैं, साडा देखोगे ना दाना दाना कोई चीज सू मिट्टी नहीं नजर आएगी, एक मूंगी करा बिल्कुल जी मूंगी करा एक मिलता 2200 रुपए 2400 रुपए, मेरा 4300-4500 रुपए रेट का चलना पे इस टाइम, पता कर सकते मंडी के बाजरा बाजरा अच्छी क्वालिटी का, जिस तरह के जिदा टोटल चीजा अच्छी वा इस तरह डीसीबी पाउडर पाईदा मिनरल मिक्सर शामिल है, काफी अच्छे अच्छे आइटम जिदा जानवर को बड़ा अच्छा बेनीफिट मिलता है। ਤੁਹਾਡਾ ਜਿਹੜਾ ਵੰਡਾ ਕਿਸ ਉਮਰ ਤੱਕ ਲੈ ਕੇ ਕਿਸ ਉਮਰ ਤੱਕ ਜਾਨਵਰ ਦਿੱਤਾ ਜਾਂਦਾ? ਹਾਂ ਇਹ ਬੜੀ ਮਜ਼ੇਦਾਰ ਦੀ ਗੱਲ ਆ, ਮੈਂ ਲੋਕਾਂ ਨੂੰ ਕਹਿਣਾ ਵਾ, ਲੇਕਿਨ ਜਿਹੜੇ ਇਸਤੇਮਾਲ ਕਰਦੇ ਉਹਨਾਂ ਨੂੰ ਬੜਾ ਖੂਬੀ ਪਤਾ ਕਿ ਮੇਰਾ ਮੁਕੰਮਲ ਗੋਡ ਫਾਰਮਿੰਗ ਲਈ ਜ਼ਬਰਦਸਤ ਚੀਜ਼ ਆ, ਜਿਹਦੇ ਵਿੱਚ ਬੱਕਰੀ ਬੱਕਰਾ ਬੱਚਾ ਟੋਟਲ ਜਾਨਵਰ ਨੂੰ ਫਰਬਾ ਕਰਨ ਲਈ ਥੋੜੀ ਮਕਦਾਰ ਵਧਾਣੀ ਪੈਂਦੀ ਆ, ਬੱਚੇ ਥੋੜਾ ਥੋੜਾ ਆਪਣੀ ਮਰਜ਼ੀ ਨਾਲ ਚੁਣ ਲੈਂਦੇ, ਇੱਕ ਮੁੱਠੀ ਤੱਕ ਇੱਕ ਬੱਚੇ ਦੇਣਾ, ਲੇਕਿਨ ਜਦੋਂ ਵੀ ਬੰਦਾ ਸਟਾਰਟ ਕਰਨਾ 100 ਗ੍ਰਾਮ ਤੋਂ ਸ਼ੁਰੂ ਕਰਨਾ 4-5 ਦਿਨ ਦੇ ਵਿੱਚ ਤੁਸੀਂ ਇਹਨੂੰ ਆਸਤਾ ਆਸਤਾ ਬਣਾ ਲੈਣਾ, ਡਬਲ ਕਰ ਲੈਣਾ 4-5 ਦਿਨ ਬਾਅਦ। ਉਸ ਤੋਂ ਬਾਅਦ ਬੱਕਰਾ ਜਿਹੜਾ ਵਾ ਮੇਲ ਉਹਨੂੰ ਤੁਸੀਂ 1 ਕਿਲੋ ਤੱਕ ਲੈ ਜਾਓ, ਜਿਹੜੀ ਫੀਮੇਲ ਆ ਉਹਨੂੰ ਤੁਸੀਂ 200-300 ਗ੍ਰਾਮ ਤੋਂ 500 ਗ੍ਰਾਮ ਤੱਕ ਲੈ ਜਾਓ, ਔਰ ਬੱਚਾ ਵਾ ਉਹਨੂੰ ਇੱਕ ਮੁੱਠੀ ਦੇ ਦਿਓ ਇਨਸ਼ਾਅੱਲਾ ਤਾਲਾ। ਟੋਟਲ ਮੁਕੰਮਲ ਫਾਰਮਿੰਗ ਪਾਕਿਸਤਾਨ ਦਾ ਹੈਰਤ ਅੰਗੇਜ਼ ਵੰਡਾ, ਇਸ ਲਈ ਮੈਂ ਵੰਡਾ ਕਹਿੰਦਾ ਕਿ ਅੱਲਾਹ ਪਾਕ ਦਾ ਮੇਰੇ ਤੇ ਕਰਮ ਹੈ। ਤੋ ਇਸਕਾ ਵੰਡੇ ਦਾ ਕੋਈ ਸਾਈਡ ਇਫੈਕਟ ਨਹੀਂ ਹੈ? ਨਹੀਂ ਜੀ ਬਿਲਕੁਲ ਅਲਹਮਦੁਲਿਲਾ ਸਾਈਡ ਇਫੈਕਟ ਨਹੀਂ ਹੈ, ਲੇਕਿਨ ਅਗਰ ਕੋਈ ਗਲਤੀ ਕਰਦਾ ਪਹਿਲੇ ਦਿਨ ਹੀ 1 ਕਿਲੋ ਪਾ ਦਿੰਦਾ ਜਾਂ 1/2 ਕਿਲੋ ਪਾ ਦਿੰਦਾ ਉਹਦਾ ਨੁਕਸਾਨ ਹੈ, ਮੁਨਾਸਬ ਮਕਦਾਰ ਮੇਂ ਦੇਣਾ। ਹਾਂਜੀ ਸਟਾਰਟ ਕੋਈ ਵੀ ਆਈਟਮ ਅਗਰ ਸਬਜ਼ ਤੋਂ ਖੁਸ਼ਕ ਲੈਣਾ, ਖੁਸ਼ਕ ਤੋਂ ਸਬਜ਼ ਲੈਣਾ ਜਾਂ ਵੰਡਾ ਐਕਸਟਰਾ ਕਰਨਾ ਤੁਸੀਂ ਸ਼ੁਰੂ ਕਰਨਾ, ਉਹਦੇ ਵਿੱਚ ਤੁਸੀਂ 100 ਗ੍ਰਾਮ ਤੋਂ ਸ਼ੁਰੂ ਕਰੋਗੇ ਵੰਡਾ ਕਿਸੇ ਵੀ ਕੰਪਨੀ ਦਾ। ਠੀਕ ਹੈ ਜੋ ਦੁੱਧ ਵਾਲਾ ਵੰਡਾ ਹੈ ਉਹ ਕੌਣ ਸਾ ਔਰ ਗੋਸ਼ਤ ਵਾਲਾ ਵੰਡਾ ਕੌਣ ਹੈ ਉਹ ਆਪ ਦਿਖਾ ਸਕਦੇ ਹੋ? ਜੀ ਇਹਨਾਂ ਦਾ ਇਹਦਾ ਮਜਮੂਆ ਤੁਹਾਨੂੰ ਮੈਂ ਦਿਖਾਣਾ ਜੀ, ਇਹ ਸੁਪਰ ਜਨਾਸ ਦਾਣਾ ਵੰਡਾ ਜੀ, ਇਹਨੂੰ ਤੁਸੀਂ ਜਰਾ ਕੈਮਰਾ ਜ਼ੂਮ ਕਰਕੇ ਦੇਖੋ ਹਰ ਉਹ ਚੀਜ਼ ਸ਼ਾਮਲ ਹੈ, ਲੇਕਿਨ ਮੈਂ ਕੋਈ ਵੀ ਡੰਡੀ ਬਾਹਰ ਨਹੀਂ ਕੱਢਦਾ ਕਿ ਇਹ ਨਾ ਹੋਵੇ ਕਸਟਮਰ ਕਹੇ ਕਿ ਜੀ ਸਾਨੂੰ ਤੇ ਆਹ ਦਿਖਾਇਆ ਸੀ, ਜੋ ਆ ਨੈਚੁਰਲ ਆ ਇਸ ਤਰ੍ਹਾਂ ਹੀ ਮਿਲਣਾ ਵਾ, ਇਹਦੇ ਵਿੱਚ ਮੂੰਗੀ ਹਰ ਚੀਜ਼ ਤੁਹਾਨੂੰ ਨਜ਼ਰ ਆਏਗੀ, ਚਨਾ ਔਰ ਚਨਾ ਉਹਦੇ ਵਿੱਚ ਮੇਰੇ ਕੋਲ ਸ਼ਾਮਲ ਨਹੀਂ ਹੋ ਸਕਿਆ ਪਰਾਤ ਦੇ ਵਿੱਚ, ਲੇਕਿਨ ਇਹ ਚ ਹਰ ਚੀਜ਼ ਤੁਹਾਨੂੰ ਨਜ਼ਰ ਆਏਗੀ, ਚਨਾ ਵਾ ਮੂੰਗੀ ਆ ਬਾਜਰਾ ਵਾ ਗੰਦਮ ਅੱਛੀ ਕੁਆਲਿਟੀ ਮਕਈ ਛਿਲਕੇ ਹਰ 3-4 ਕਿਸਮ ਦੇ ਮੇਲ ਗਲੂਟਨ ਸੋਇਆਬੀਨ ਮੀਲ ਹਰ ਚੀਜ਼ ਵਿੱਚ ਸ਼ਾਮਲ ਆ ਜੀ ਭਾਈ। तो दूध वाला बंडा कौन सा भाई? जी ए मुकम्मल गोड फार्मिंग ली, ए दूध वाला बंडा साडे को, और अल्हम्दुलिल्लाह दूसरे भी लोग इस्तेमाल कर रहे हैं कंपनियां दे, लेकिन मेरा बंडा देखो हर चीज नजर आएगी, इनु हाथे ऐसा चेक कर सकते हो तुसी हर चीज का, सारा माल ही है माशाल्लाह जी माल ही है, ते और ए अल्लाह पाक दीयां नेमतां जी इन्हां तो फायदा है, ते अल्लाह पाक दीयां नेमतां नूं तुसी सही रखो फायदा वा, इहदे च तुसी मिलावट कर लो ते नुकसान आ, मिलावट मिट्टी कंकर
नुकसान दी चीज हैगी। इस कारोबार में नुकसान कब होता है? जिस टाइम ਤੁਹਾਡਾ ਦਿਲ ਬੇਈਮਾਨ ਹੋ ਗਿਆ, ਮਿਲਾਵਟ ਹੋ ਜਾਊ। ਜਿਸ ਟਾਈਮ ਤੁਹਾਡਾ ਦਿਲ ਬੇਈਮਾਨ ਹੋ ਗਿਆ ਉਸ ਟਾਈਮ ਨੁਕਸਾਨ ਹੋ। ਕਸਟਮਰ ਨੂੰ ਚੀਜ਼ ਪਸੰਦ ਨਹੀਂ ਆਈ ਤੇ ਕਸਟਮਰ ਵਾਪਸ ਚਲਾ ਜਾਏਗਾ। ਬਿਲਕੁਲ ਐਸਾ ਹੋਏਗਾ। ਜਦੋਂ ਤੁਹਾਡਾ ਦਿਲ ਬੇਈਮਾਨ ਹੋ ਗਿਆ ਉਦੋਂ ਉਸ ਟਾਈਮ ਤੁਸੀਂ ਨਾ ਅੱਜ ਮਿਲਾਵਟ ਸ਼ੁਰੂ ਕਰ ਦੇਣੀ। ਜੇ ਮਿਲਾਵਟ ਸ਼ੁਰੂ ਕੀਤੀ ਜ਼ਿਆਦਾ ਪ੍ਰੋਫਿਟ, ਜ਼ਿਆਦਾ ਪ੍ਰੋਫਿਟ ਮਤਲਬ ਤੁਸੀਂ ਧਾਰ ਦੇਣਾ ਸ਼ੁਰੂ ਕਰ ਦੇਣਾ। ਐਸੀਆਂ ਹਰਕਤਾਂ ਬੰਦੇ ਖੁਦ ਬਖੁਦ ਸ਼ੁਰੂ ਹੋ ਜਾਂਦੀਆਂ ਜਿਹੜੀਆਂ ਨੁਕਸਾਨ ਲੈ ਕੇ ਜਾਂਦੀਆਂ। ਤੇ ਪਾਕਿਸਤਾਨ ਦੇ ਕਿਹੜੇ ਕਿਹੜੇ ਐਸੇ ਸ਼ਹਿਰ ਨੇ ਜਿਨ੍ਹਾਂ ਵਿੱਚ ਤੁਹਾਡਾ ਮੰਡਾ ਜਾ ਰਿਹਾ ਹੈ? ਮਾਸ਼ਾਅੱਲਾ ਬਹੁਤ ਜ਼ਿਆਦਾ ਸ਼ਹਿਰ ਆ ਜਿਨ੍ਹਾਂ 'ਚ ਮੰਡਾ ਜਾ ਰਿਹਾ, ਜਿਨ੍ਹਾਂ 'ਚ ਡਿਸਟ੍ਰੀਬਿਊਸ਼ਨ ਵੀ ਮਾਸ਼ਾਅੱਲਾ ਬਣੀ ਹੈ। ਡਿਸਟ੍ਰੀਬਿਊਟਰ ਮੇਰਾ ਮਾਸ਼ਾਅੱਲਾ ਉਹੀ ਆ ਕਿ ਜਿਹੜਾ ਬਾਈ ਨੇ ਮੰਡਾ ਇਸਤੇਮਾਲ ਕੀਤਾ, ਦੇਰ ਬਾਅਦ ਇਸਤੇਮਾਲ ਕੀਤਾ, ਰਿਜ਼ਲਟ ਮਿਲਿਆ ਅਲਹਮਦੁਲਿਲਾ। ਅੱਜ ਮੇਰੇ ਡਿਸਟ੍ਰੀਬਿਊਟਰ ਆ ਮੇਰੇ ਮੋਢੇ ਨਾਲ ਮੋਢਾ ਲਾਇਆ ਜੀ। ਉਹਨਾਂ 'ਚ ਉਸਮਾਨ ਭਾਈ ਆ, ਉਸਮਾਨ ਬੱਟ ਸਾਹਿਬ ਲਾਹੌਰ, ਉਸ ਤੋਂ ਬਾਅਦ ਅਮਿਆਰ ਮਲਿਕ ਸਾਹਿਬ ਸਰਗੋਧਾ ਤੋਂ, ਅਤੇ ਉਸ ਤੋਂ ਬਾਅਦ ਜੜ੍ਹਾਂ ਵਾਲਾ ਮਿਰਜ਼ਾ ਅਸਰ ਸਾਹਿਬ ਨੇ, ਫੈਸਲਾਬਾਦ ਗੁਲਾਮ ਮੁਸਤਫਾ ਭਾਈ, ਮਨ ਸ਼ੇਖ ਭਾਈ। ਸਟਾਰਟ ਕੀਤਾ ਥਾ ਕਾਰੋਬਾਰ ਮਾਸ਼ਾਅੱਲਾ ਜੀ, ਪੰਜ ਤੋੜਿਆਂ ਤੋਂ ਸ਼ੁਰੂ ਕੀਤਾ ਸੀ। ਅੱਜ ਅੱਲਾ ਦਾ ਕਰਮ ਆ ਕਿ ਦੋਸਤ ਸਪੋਰਟ ਵੀ ਕਰ ਰਹੇ ਆ ਮਾਲੀ ਤੌਰ ਤੇ ਵੀ, ਔਰ ਦੂਸਰਿਆਂ ਨੂੰ ਜਿਹੜਾ ਵਾ ਵੰਡਾ ਦਿਖਾ ਰਹੇ ਆ, ਦੂਸਰਿਆਂ ਨੂੰ ਟੈਸਟ ਕਰਵਾ ਰਹੇ ਔਰ ਆਪਣੀ ਜੇਬ ਚੋਂ ਟੈਸਟ ਕਰਵਾ ਰਹੇ। ਇੰਨੀ ਖੁਸ਼ੀ ਨਾਲ ਟੈਸਟ ਕਰਵਾਉਂਦੇ ਜੀ, ਜਾਨਵਰਾਂ ਦਾ ਖਾਂਦਾ ਵਾ ਖਰਬਾ ਹੁੰਦਾ ਵਾ, ਉਹ ਨੇਕੀ ਅੱਗੇ ਫੈਲਾ ਰਹੇ ਆ। ਮੈਂ ਕਹਿੰਦਾ ਨੇਕੀ ਹੈ। ਅਗਰ ਕੋਈ ਭਾਈ ਇਹ ਕਾਰੋਬਾਰ ਬਿਜ਼ਨਸ ਕਰਨਾ ਚਾਹੁੰਦਾ ਤਾਂ ਕੀ ਰਾਏ ਦੇਣਾ ਚਾਹੁੰਦੇ ਲੋਕਾਂ ਨੂੰ? ਕਾਰੋਬਾਰ ਵੇਖੋ ਜੀ, ਕੋਈ ਵੀ ਆ ਉਹ 'ਚ ਬਰਕਤ ਆ, ਅੱਲਾ ਪਾਕ ਨੇ ਬਰਕਤ ਪਾਈ ਆ, ਨਬੀ ਕਰੀਮ ਸੱਲ ਸਲਮ ਦਾ ਫਰਮਾਨ ਵੀ ਆ, ਕਾਰੋਬਾਰ ਕਰੋ, ਕਾਰੋਬਾਰ ਲਾਓ, ਜਿਹੜਾ ਤੁਹਾਨੂੰ ਪਸੰਦ ਆ, ਜਿਹੜਾ ਤੁਹਾਡਾ ਤਜਰਬਾ ਵਾ, ਜਿਹੜਾ ਤੁਹਾਨੂੰ ਸ਼ੌਕ ਆ, ਉਹ ਕਾਰੋਬਾਰ ਕਰੋ, ਨਾ ਕਿ ਤੁਸੀਂ ਕਿਸੇ ਦੇ ਕਹਿਣ ਤੇ ਕਾਰੋਬਾਰ ਕਰੋ ਜਿਹ 'ਚ ਤੁਸੀਂ ਮਾਹਰ ਜੇ, ਜਿਹਦਾ ਤੁਸੀਂ ਸ਼ੌਕ ਰੱਖਦੇ। ਇਹ ਕਾਰੋਬਾਰ ਇਹ ਬਿਜ਼ਨਸ ਕਿੰਨੇ ਕੁ ਇਨਵੈਸਟਮੈਂਟ ਤੋਂ ਸ਼ੁਰੂ ਹੋ ਜਾਂਦਾ ਬਈ? 1 ਲੱਖ ਤੋਂ ਲੱਗ ਕੇ 1 ਕਰੋੜ ਤੱਕ ਤੁਸੀਂ ਸ਼ੁਰੂ ਕਰ ਸਕਦੇ ਜੀ।